சின்னானா சனவாவது சன்னா தன் சாதா சன்னா தா சன்னா அது சொன்னாரா சொன்னாரன் சொன்னாராணி சொன்னா சொன்னா சொன்னாசி சன்னான சன்னா சொன்னானே சொன்னானே நசுனானோ படுக்கடிக்கா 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 ஓ காஜா படுக்கடி ஓ கம்மக்கார அப்படா கீம் சாபே கீ சி ਇਹ ਦਵਾਈ ਤਿਆਰ ਕਰ ਰਿਹਾ ਨਵੀਂ ਇਹ ਸੀਨਾ ਹਾਂਜੀ ਇਸੇ ਸੀਨ ਚ ਤਿਆਰ ਕਰ ਰਿਹਾ ਸੀਨਾ ਸੂਨਾ ਸੀਨਾ ਸਿਕਣਾ ਸੁਕਣਾ ਇਹੀ ਸਾਰਾ ਹਾਂਜੀ ਇਹ ਆਪ ਲਿਖਿਆ ਪਿਆ ਵਾ ਉਹ ਹਕੀਮੀ ਦਵਾਈ ਇੱਥੇ ਹੀ ਬਣਦੀ ਹੁੰਦੀ ਆ ਇਹਦਾ ਕਹਿ ਲੋ ਚਲੋ ਜਿੱਧਰ ਕਿਤੇ ਲਾਮ ਨਾ ਦਵਾਈ ਬਣਾਉਣਾ ਉਦੋਂ ਦੇਣਾ ਮੈਨੂੰ ਲੋੜ ਆ ਜ਼ਰਾ ਹੈ ਹਾਂਜੀ ਇਹ ਗਾਫ ਨਾ ਬਣਾ ਲਓ ਲਓ ਜੀ ਮਾਰਕੀਟ ਆ ਲਿਓ ਹਾਂਜੀ ਅੱਲਾ ਲਿਓ ਚੰਦ ਲੋਕ ਰਹਿ ਗਏ ਤੁਸੀਂ ਇਹ ਵੀ ਜਾਂਦੇ ਰਹਿਣੇ ਆ ਜੋ ਤੁਸੀਂ ਕਰਦੇ ਹੋ ਇੱਥੇ ਕਿਰਾਏਦਾਰਾਂ ਦਾ ਹਾਲਾਤ ਤੁਹਾਨੂੰ ਪਤਾ ਨਹੀਂ ਇਹ ਭਾਜੀ ਹੁਣੀ ਜਿਹੜੇ ਸੀ ਇਹ ਵੀ ਕੀ ਹੋਇਆ ਆਏ ਨੀ ਮੈਂ ਕੀ ਕਰਾਂ ਹੁਣ ਮਾਰਕੀਟ ਬੰਦ ਕਰ ਦਈਏ ਹੁਣ ਮੈਂ ਕਿਹਾ ਬਈ ਲੁੱਗੀ ਪੈ ਗਈ ਚਾਚਾ ਤਾਜ ਮੈਂ ਹਿਸਾਬ ਲਾ ਰਿਹਾ ਚਾਚਾ ਤਾਜ ਪਤਾ ਨੀ ਕਿੱਧਰ ਚਲਾ ਗਿਆ ਨਥੀ ਹੋ ਗਿਆ ਕਿਤੇ ਲੱਭਣ ਹੀ ਨੀ ਦਿਆ ਉਹਨੂੰ ਗਵਾਹ ਕਰ ਲਿਆ ਹੋਣਾ ਕਿਸੇ ਨੇ ਓਏ ਇੰਨਾ ਕਿੱਥੇ ਕੋਈ ਬੇੜਾ ਗਰਕ ਹੋਣਾ ਜਿਹਨੇ ਉਹਨੂੰ ਗਵਾਹ ਕਰਨਾ ਉਹ ਮੈਨੂੰ ਏਦਾਂ ਪਤਾ ਲੱਗਿਆ ਜਾਨੀ ਬਾਦਸ਼ਾਹ ਉਹਦਾ ਕੋਈ 64 ਲੱਖ ਰੁਪਇਆ ਆਉਣਾ ਸੀ ਤਾਂ ਕਰਕੇ ਗਵਾਚਾ ਨਾ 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 ਉਹਦਾ ਕੋਈ 64 ਲੱਖ ਨਹੀਂ ਸੀ ਆਉਣਾ ਮੈਨੂੰ ਲੱਗਦਾ ਕਿਤੇ ਵੱਜ ਬੁੱਜ ਕੇ ਕਿਤੇ ਹੱਕ ਹੋ ਗਿਆ ਉਹਨੂੰ 64 ਲੱਖ ਅਰਾਨੀ ਆਉਣਾ ਸੀ ਜਿਹੜਾ ਇਧਰ ਇੱਕ ਚੰਗਾ ਆਇਆ ਕੀਮਾ ਚਲਾ ਗਿਆ ਚੰਗਾ ਆਇਆ ਚਲਾ ਗਿਆ ਕੁਛ ਕਿਉਂ ਕਿਉਂ ਮੈਂ ਵੀ ਸਾਰੀ ਦਿਹਾੜੀ ਵਿਹਲਾ ਸਾਂ ਹਾਂ ਇੱਥੇ ਹੁਣ ਮੈਂ ਕੋਈ ਕੰਮ ਸ਼ੁਰੂ ਕਰਦਾ ਆਪਣਾ ਅੱਛਾ ਜੀ ਬਾਬਾ ਜੀ ਆਲਾ ਕਿਸਮ ਦਾ ਨਾਲੇ ਤੁਹਾਡੇ ਸਿਰ ਤੇ ਰਵਾਂਗੇ ਤੂੰ ਇੱਥੇ ਟੱਪ ਕਿਉਂ ਨਹੀਂ ਰੱਖਦਾ ਕੋਈ ਇਹ ਤੂੰ ਕਿਹੜਾ ਚਾਹਰਾ ਬਣਿਆ ਹੈ ਭਾਜੀ ਮੈਂ ਆਲਿਆਂ ਦੇ ਕੋਲ ਟੱਪ ਹੁੰਦਾ ਇੱਕ ਕੱਪ ਕਿੱਚ ਧੋਣਾ ਤੂੰ ਕੱਪ ਮੈਂ ਤੂੰ ਘਰੋ ਧੋ ਕੇ ਲਿਆ ਨਾ ਹਾਂ ਮੂੰਹ ਨਹੀਂ ਘਰੋ ਧੋ ਕੇ ਲਿਆਉਂਦਾ ਕੱਪ ਲੈ ਆਉਂਦਾ ਧੋ ਕੇ ਹੈ ਇੱਥੇ ਟੱਪ ਰੱਖ ਪਾਣੀ ਵਾਲਾ ਗੰਦੇ ਕੱਪਾਂ 'ਚ ਸਾਨੂੰ ਚਾਹ ਨਾ ਪਿਆ ਉਹ ਜਾਨੀ ਸਾਹਿਬ 3-4 ਤੇ ਕੱਪ ਗੰਦੇ ਹੁੰਦੇ ਉਹ ਘਰ ਜਾ ਕੇ ਧੋ ਲੈਂਦਾ ਵਾ ਬਸ ਹਾਂ ਬਸ ਇਸੇ ਤੇ ਗਾਹਕ ਵੜਦਾ ਹੁਣ ਕੋਈ ਹੈ ਐਸਾ ਹੈਗਾ ਕੱਪ ਜਿੱਚ ਮੈਂ ਚਾਹ ਪੀ ਸਕਾਂ ਸਾਰੇ ਧੋ ਕੇ ਰੱਖੇ ਆ ਭਾਜੀ ਚੱਲ ਫਿਰ ਬਣਾ ਚਾਹ ਇੱਥੇ ਟੱਪ ਰੱਖ ਸੋਣਾ ਜਿਹਾ ਵਿੱਚ ਕਿਤੇ ਕੜਕੜ ਕੜਕਵਾ ਲਓ ਲੰਘਦੇ ਬੰਦੇ ਨੂੰ ਪਤਾ ਲੱਗੇ ਮਾਰਕੀਟ ਵਾਲੇ ਨੂੰ ਕਿ ਚਾਹ ਦੀ ਦੁਕਾਨ ਆ ਭਾਜੀ ਤੁਸੀਂ ਚਾਹ ਦਾ ਕਹਿੰਦੇ ਹੋ ਮੇਰੀ ਕਮੇਟੀ ਨਿਕਲਣੀ ਆ ਮੈਂ ਇੱਥੇ ਦੁੱਧ ਤੁਹਾਡਾ ਵੀ ਲਾ ਲੈਣਾ ਵਾ ਹਾਂ ਚਲੋ ਲਾ ਲਈ ਕਿਹੜਾ ਚੱਲਣਾ ਲੱਗਦਾ ਮਾਲਕ ਨੇ ਤੇਰੀ ਕੱਪ ਛਦਰਾਉਤ ਕੀਤੀ ਹੈ ਜਿਹੜਾ ਤੈਨੂੰ ਇੰਨੀ ਆਮਦ ਹੋ ਰਹੀ ਲਓ ਜੀ ਘਰੋਂ ਪ੍ਰੈਸ਼ਰ ਪਿਆ ਲੱਗਦਾ ਤੈਨੂੰ ਹਾਂਜੀ ਇਸ ਦਫਾ ਇਹਦੀ ਕਮੇਟੀ ਨਿਕਲਣੀ ਜੇ ਯਾਰ ਮੈਨੂੰ ਮਸ਼ਵਰਾ ਦਿਓ ਮੈਂ ਇੱਥੇ ਕਿਹੜਾ ਕੰਮ ਕਰਾਂ ਤੇ ਤੁਸੀਂ ਹੁਣ ਸਾਡੇ ਵਿੱਚ ਫਸਲਾ ਜੀ ਨਹੀਂ ਨਹੀਂ ਮੈਂ ਇੱਥੇ ਤੁਹਾਡੇ ਨਾਲ ਰਵਾਂਗਾ ਮੈਂ ਤੁਹਾਨੂੰ ਮਾਰਕੀਟ ਚਲਾ ਕੇ ਵਹਾਉਣੀ ਆ ਹੁਣ ਇਹ ਮੇਰੀ ਹੁਣ ਜ਼ਿੱਦ ਬਣ ਗਈ ਹੈ ਅੱਛਾ ਜੀ ਲਾ ਇਹ ਤੁਹਾਡੀ ਬੜੀ ਬੜੀ ਜ਼ਿੱਦ ਬਣੀ ਆ ਲੇਕਿਨ ਤੁਸੀਂ ਮਾਰਕੀਟ ਨਹੀਂ ਚਲਾਈ ਲਓ ਜੀ ਇਸ ਮਾਰਕੀਟ ਨੂੰ ਜੇ ਮੈਂ ਤੁਹਾਨੂੰ ਚਲਾ ਕੇ ਹੁਣ ਵਹਾ ਦਿਆਂ ਬਹੁਤ ਹੋ ਗਿਆ ਹੁਣ ਮੇਰੀ ਗੈਰਤ ਨੂੰ ਲਲਕਾਰਿਆ ਗਿਆ ਅੱਛਾ ਇਹ ਕਿਹਨੇ ਲਲਕਾਰਿਆ ਹੁਣ ਮੈਂ ਸਮਝਿਆ ਕਿ ਸ਼ਾਇਦ ਮਾਰਕੀਟ ਚੱਲਣੀ ਨਹੀਂ ਅੱਛਾ ਜੀ ਹੁਣ ਮੈਂ ਤੁਹਾਨੂੰ ਮਾਰਕੀਟ ਚਲਾ ਕੇ ਵਹਾਉਣੀ ਜਾਓ ਲਹਿਰਾਂ ਬਹਿਰਾਂ ਹੋਣਗੀਆਂ ਅੱਛਾ ਜੀ ਹਾਂਜੀ ਚੱਲਦੀਆਂ ਗਾਹਕ ਇਸ ਕਿਸਮ ਦੇ ਆਉਣਗੇ ਕਿ ਤੂੰ ਕਹੇਗਾ ਕਿ ਜੀ ਉਹ ਜਾਨੀ ਮਾਰਕੀਟ ਚਲਾਈ ਹੋ ਉਹ ਇੱਥੇ ਕੋਈ ਏਸੀ ਉਸੀ ਦਾ ਨਿਜ਼ਾਮ ਕਰੋ ਕੋਈ ਠੰਡੇ ਠੰਡੇ ਜਾ ਮਾਰਕੀਟਾਂ 'ਚ ਨਹੀਂ ਏਸੀ ਹੁੰਦਾ ਦੁਕਾਨਾਂ ਦੇ ਅੰਦਰ ਏਸੀ ਹੁੰਦਾ ਅਸੀਂ ਮਾਰਕੀਟ ਖੋਲਦੇ ਹੀ ਰਾਤ ਨੂੰ ਜਾਨੀ ਬਾਸ਼ਾ ਮਾਰਕੀਟ ਚਲਾਉਣੀ ਹੈ ਨਾ ਤੇ ਐ ਨੂੰ ਚਲਾਈ ਕਿਉਂਕਿ ਇੱਧਰ ਧੂੰਆਂ ਹੋ ਜਾਣਾ ਐ ਨੂੰ ਚਲਾਈ ਇੱਧਰ ਰਹਿਸ਼ ਆ ਵੀ ਐ ਨੂੰ ਚਲਾਵਾਂ ਮਾਰਕੀਟ ਮਾਰਕੀਟ ਚਲਾਉਣਾ ਕਿਹੜਾ ਮੁਸ਼ਕਲ ਹੁੰਦਾ ਸੌਦਾ ਤੇਲ ਪਾ ਸਾਰੀ ਦਿਹਾੜੀ ਮਾਰਕੀਟ ਚੱਲਦੀ ਰਹਿੰਦੀ ਅੱਛਾ ਜੀ ਇਹ ਜਾਨੀ ਬਾਸ਼ਾ ਯਾਰ ਮਸ਼ਵਰਾ ਦਿਓ ਕੋਈ ਯਾਰ
ਕਾਹਦਾ? ਆਪਣਾ ਕੰਮ ਕਰਨਾ ਜੀ, ਤੁਸੀਂ ਆਪਣਾ ਕੰਮ ਕਰਨਾ। ਹਾਂਜੀ, ਤੁਸੀਂ ਗੇੜੇ ਦੇਣ ਵਾਲਾ ਕੰਮ ਕਰ ਲਓ। ਕਿਹੜਾ? ਗੇੜੇ ਦੇਣ ਵਾਲਾ। ਗੇੜੇ ਦੇਣ ਵਾਲਾ? ਹਾਂਜੀ। ਉਹ ਕਿੱਦਾਂ? ਏਦਾਂ ਕੋਈ ਬੰਦਾ ਕਿਸੇ ਨੇ ਗੇੜਾ ਦੇਣਾ ਕਿਸੇ ਬੰਦੇ ਨੂੰ, ਉਹ ਤੁਹਾਡੇ ਕੋਲ ਆਵੇ, ਤੁਹਾਡੇ ਕੋਲ ਫੋਨ ਕਰਾ ਦੇਵੇ ਗੇੜੇ ਦਾ, ਤੁਸੀਂ ਇੱਥੇ ਲਿਖਾਓ ਹਮਾਰੇ ਯਹਾਂ ਹਰ ਕਿਸਮ ਕੇ ਗੇੜੇ ਕਰਾਏ ਜਾਤੇ ਹੈਂ। ਹਾਂ, ਸ਼ਾਦੀ ਵਿਆਹ ਔਰ ਦੀਗਰ ਤਕਰੀਬਾਤ ਮੇਂ ਹਮਸੇ ਗੇੜਾ ਹਾਸਲ ਕਰੇ ਗੇੜੇ ਵਾਲੇ ਬੰਦੇ। ਤੁਸੀਂ ਇਹ ਕੰਮ ਕਰੋ। ਓਏ, ਕੋਈ ਕਾਰੋਬਾਰ ਦੱਸੋ, ਹਲਾਲ ਕਮਾਉਣਾ ਮੈਂ, ਹਰਾਮ ਨਹੀਂ ਕਮਾਉਣਾ ਗੇੜੇ ਕਰਾਉਣ ਵਾਲੇ। ਅੱਜ ਕੱਲ ਇਹ ਤੇ ਗਾਹ ਹੀ ਕੋਈ ਨਹੀਂ ਹੋਣਾ, ਕਿਉਂਕਿ ਇਹ ਇਸ ਕੰਮ ਦਾ ਤੇ ਹਰ ਬੰਦਾ ਕਾਰੀਗਰ ਅੱਜ ਕੱਲ। ਹਾਂ, ਇਹ ਵੀ ਗੱਲ ਸਹੀ ਹੈ, ਗੱਲ ਤਾਂ ਤੁਹਾਡੀ ਵੀ ਸਹੀ ਹੈ। ਮੁੜ ਕੇ ਮੈਂ ਗੇੜਾ ਕਰਾਵਾਂ, ਉਸ ਤੋਂ ਬਾਅਦ ਮੈਂ ਰੇਟ ਰੱਖਿਆ ਹੋਵੇ ਵੀ 30 ਰੁਪਏ ਇੱਕ ਗੇੜੇ ਦੇ ਮੈਂ, ਉਹ 2 ਗੇੜੇ ਮੇਰੇ ਕੋਲ ਕਿਸੇ ਨੂੰ ਕਰਾ ਕੇ ਮੇਰੇ ਨਾਲ ਆਧਾਰ ਕਰ ਜਾਵੇ, ਉਹ ਤੇ ਮੇਰੇ ਨਾਲ ਹੋ ਗਿਆ ਗੇੜਾ। ਉਹ ਤੇ ਸਹੀ ਗੱਲ ਹੈ, ਹਲੇ ਵੀ ਸਹੀ ਹੋ ਗਿਆ ਕਿ ਜਾਨੀ ਸਾਹਿਬ ਇੱਕ ਮਸ਼ਵਰਾ ਦਿਆਂ ਫਿਰ ਤੁਹਾਨੂੰ ਦਿਓ, ਜੰਜਾਂ ਲੁੱਟਣ ਵਾਲੇ ਝਾਂਬੇ ਨਹੀਂ ਹੁੰਦੇ, ਹਾਂ ਉਹ ਰੱਖੋ ਇੱਥੇ। ਹਾਂ, ਉਹ ਜਿਹੜੇ ਜਿਹਦੇ ਨਾਲ ਜੰਜਾਂ ਲੁੱਟੀ ਦੀਆਂ, ਜੰਜਾਂ ਲੁੱਟਣ ਵਾਲਾ ਝਾਂਬਾ ਕੋਈ ਨਹੀਂ ਹੁੰਦਾ, ਗੁੱਡੀਆਂ ਲੁੱਟਣ ਵਾਲਾ ਹੁੰਦਾ। ਸਰ ਤੁਸੀਂ ਦੇਖਿਆ ਹੀ ਨਹੀਂ, ਹੋਰ ਜਾਂ ਜੰਜਾਂ ਲੁੱਟਣ ਵਾਲੇ ਝਾਂਬੇ ਬੜੇ ਲੇਟ ਸਾਰੇ, ਲਾਈਟਾਂ ਵੀ ਲੱਗੀਆਂ ਹੁੰਦੀਆਂ, ਰਾਤ ਨੂੰ ਕੋਈ ਜੰਜ ਜਾਂਦੀ ਉਹਨੂੰ ਲਾਈਟਾਂ ਲਵਾ ਕੇ ਦੇਣਾ, ਕੋਲ ਝੜੀਆਂ ਲਾ ਕੇ ਦੇਣਾ। ਉਹਦੇ ਨਾਲ ਕੀ ਕਰੀਦਾ? ਲੋਕਾਂ ਨੂੰ ਕਿਰਾਏ ਤੇ ਦਿਓ 60 ਰੁਪਏ ਫੀ ਘੰਟਾ, ਇੰਜ ਕਰਕੇ ਜੇ ਵਿੱਚ ਜਾਲ ਦੇ ਕੋਈ ਨਗਾ ਨੋਟ ਆ ਗਿਆ ਤੁਹਾਡਾ ਵਾਧਾ ਵਾ। ਉਹ ਤੇ 3 ਮਹੀਨੇ ਦਾ ਸੀਜ਼ਨ, ਨਾਲੇ ਅੱਜ ਕੱਲ੍ਹ ਉਹ ਕੰਮ ਨਹੀਂ ਹੈਗਾ ਉਹ ਜੰਜਾਂ ਵਾਲਾ, ਅੱਜ ਕੱਲ੍ਹ ਹੋਟਲਾਂ ਦੇ ਵਿੱਚ ਆ ਉਹ ਲੁੱਟ ਲੁੱਟਿਆ ਬਹੁਤ ਹੁੰਦਾ ਵਾ। ਉਹ ਨਹੀਂ, ਉਹ ਹੋਰ ਕੋ ਕੰਮ ਦੱਸ ਯਾਰ। ਤੁਸੀਂ ਹਫਤੇ ਬਾਜ਼ਾਰ ਜਾਣਾ ਸਰਕਾਰ, ਅੱਛਾ ਉੱਥੋਂ ਲੈਣੇ 300-300 ਦੇ 3 ਸੂਟ, ਤੁਸੀਂ ਇੱਥੇ ਲਿਖ ਲੈਣਾ ਵਾ SJ ਫੈਬਰਿਕਸ। ਹੈ? ਹਾਂਜੀ, ਉੱਥੋਂ ਕੰਮ ਤੁਹਾਡਾ ਚੱਲ ਪਏਗਾ, ਤੁਸੀਂ ਫਿਰ ਮੁੜ ਕੇ ਆਪਣੇ ਬ੍ਰਾਂਡ ਵੇਚਣੇ ਸ਼ੁਰੂ ਕਰ ਦੋ। ਤੇ ਤੂੰ ਹੀ ਦੇ ਦੇ ਆ ਪਿੱਛੇ ਜਿਹੜੇ ਟੰਗੇ ਆ। ਨਹੀਂ ਨਹੀਂ, ਇਹ ਤੇ ਗਾਹਕਾਂ ਨੇ ਨਾ। ਇਹ ਮੈਨੂੰ ਲੱਗਦਾ ਤੈਨੂੰ ਜਿਹੜੇ ਬੰਦੇ ਨੇ ਮਰਨਾ ਹੁੰਦਾ ਨਾ, ਉਹ ਮਰੇ ਦੇ ਸੂਟ ਤੈਨੂੰ ਦੇ ਜਾਂਦੇ ਆ, ਕਿਉਂਕਿ ਲੈਣ ਤਾਂ ਕਦੀ ਆਇਆ ਕੋਈ ਨਹੀਂ ਬੇਟੇ। ਕਿਹੜਾ ਧੋਬੀ ਆ ਤੂੰ, ਸਿਰਫ ਮਈਅਤ ਦੇ ਕੱਪੜੇ ਹੁੰਦੇ ਤੇਰੇ ਕੋ, ਅੱਜ ਤੱਕ ਲੈਣ ਨਹੀਂ ਆਇਆ ਵਾਪਸ ਕੋਈ। ਬਿਸਤੀ ਹੋ ਗਈ ਤਾਂ ਲੱਖ ਲਾਣਾ ਤੇਰੇ ਤੇ, ਥੋੜਾ ਉਰੇ ਪਰੇ ਕਰਕੇ ਬਦਲ ਹੀ ਲਿਆ ਕਰ, ਕਿਸ ਦਿਨ ਨੀਲਾ ਪਰੇ ਕਰ ਲਿਆ ਕਿਸ ਦਿਨ, ਸਾਨੂੰ ਥੋੜਾ ਜਿਹਾ ਸਕੂਨ ਹੋ ਜੇ। ਫਿਟੇ ਮੂੰਹ 2.5 ਸਾਲ ਹੋ ਗਏ ਆ, ਇਹ ਕਿਹੜੇ ਤੈਨੂੰ ਧੋਣੇ ਦੇ ਕੇ ਗਏ ਬੰਦੇ? ਓਏ ਸੂਟ ਨਹੀਂ ਜਾਨੀ ਸਾਹਿਬ, ਉਹਨੇ ਛੁਪਵਾਏ ਹੋਏ ਆ। ਉਹ ਭਾਜੀ ਛੁਪਵਾਏ ਨਹੀਂ, ਮੈਨੂੰ ਲੱਗਦਾ ਵਾ ਕੋਈ ਜਿਹੜੇ ਕਹਿੰਦੇ ਨੀ ਕੋਈ ਮਰੇ ਬੰਦੇ ਦੇ ਸੂਟ ਹੀ ਦੇ ਦਿਓ, ਉਹ ਇਹਨੂੰ ਦੇ ਜਾਂਦੇ। ਕਿਆ ਲੈ ਧੋ ਕੇ ਟੰਗ ਲਾ ਸਾਰੀ ਜ਼ਿੰਦਗੀ ਨਾ ਵਾਪਸ ਕਰੀ ਸਾਰੀ ਜ਼ਿੰਦਗੀ। ਤੂੰ ਇਹ ਲੋਕਾਂ ਨੂੰ ਇਹ ਕਹੀ ਜੇ ਮੇਰੇ ਕੋਲ ਬੜਾ ਰਸ਼ ਆ, ਗਾਹਕਾਂ ਦਾ ਕੰਮ ਬਹੁਤ ਪਿਆ। ਹੁਣ ਇਹ ਜੇ ਇਸ ਬੰਦੇ ਦਾ ਸੂਟ ਆ ਜਨਾਬ, ਕਾਰੋਬਾਰ ਉਹਨੂੰ ਮਰੇ ਨੂੰ 2.5 ਸਾਲ ਹੋ ਗਏ। ਇਹ ਸੂਟ ਦੇਖ ਦੇਖ ਰੋਇਆ ਕਰ, ਹਾਏ ਚਲਾ ਗਿਆ ਸਾਜੀ। ਜਿਨ੍ਹਾਂ ਜਿਨ੍ਹਾਂ ਦੇ ਸੂਟ ਨਾ ਵਾਕਈ ਗਏ, ਹਾਂ ਉਹ ਮਰ ਗਏ ਸਾਰੇ ਸਾਡੇ ਲਈ। ਆਹੋ ਦਿਮਾਗ ਖਰਾਬ, ਕਿਸੇ ਦਿਨ ਕੋਈ ਰੰਗ ਇਹਨਾਂ ਨੂੰ ਰੰਗ ਹੀ ਕਰਾ ਲਾ ਕੋਈ ਹੋਰ, ਉਹੋ ਹੀ ਇੱਕੋ ਹੀ ਡਿਜ਼ਾਇਨ ਜਦੋਂ ਵੀ ਮਾਰਕੀਟ 'ਚ ਆਓ ਉਹੀ। ਉਹ ਤੁਹਾਨੂੰ ਕੋਈ ਬਦਲ ਉਹਨਾਂ ਨੂੰ ਕੋਈ ਕਿਤੇ ਹੋਰ ਲੋਕਾਂ ਨੂੰ ਕਹਿ ਕੋ ਆਪਣੇ ਕਾਰਡ ਬਣਵਾ ਕੇ ਸਿੱਟ ਜ਼ਮੀਨ ਤੇ ਜਿਵੇਂ ਦੁਬਈ ਪਏ ਹੁੰਦੇ। ਮੈਂ ਆਪਣੀ ਉਹ ਵੀ ਸੂਟਾਂ ਦੇ, ਉਹ ਸੂਟਾਂ ਦੇ ਹੁੰਦੇ ਨਾ, ਉਹ ਵੀ ਸੂਟਾਂ ਦੇ ਹੁੰਦੇ ਆ, ਜਾਂ ਫਿਰ ਸਾਰੇ ਕੱਪੜੇ ਕਾਰਡ ਇੱਥੇ ਕਾਰਡ ਸਿੱਟ ਸਾਰੇ ਗਲੀਆਂ ਮਹੱਲਿਆਂ 'ਚ ਕਾਰਡ। ਹਾਂ, ਉਹਨੂੰ ਕਹੇ ਜੀ ਸੂਟ ਮੇਰੇ ਕੋ ਧਵਾਓ। ਨਹੀਂ, ਇਹ ਆਪਣਾ ਕਾਰੋਬਾਰ ਸੈੱਟ ਕਰਨਾ ਕਿ ਮੇਰਾ ਸੈੱਟ ਕਰਾਉਣਾ? ਤੇਰਾ ਬੇਟੇ ਸੈੱਟ ਕਰਨਾ ਮੈਂ, ਇਹ ਹੁਣ ਸਭ ਦਾ ਸੈੱਟ ਕਰਾਉਣਗੇ। ਤੇਰੇ ਤੂੰ ਕਾਰਡ ਸਿੱਟੇਗਾ, ਤੇਰਾ ਸੈੱਟ ਹੋਏਗਾ, ਸਾਡੇ ਤੇ ਬੇੜੇ ਗਰਕ ਹੋਣੇ। ਪਤਾ ਕੀ ਆ, ਤੂੰ ਲੋਕੇ ਕਰਦਾ ਵਾ, ਹੁਣ ਤੈਨੂੰ ਸਰਿਆਮ ਲਿਆਉਣ ਡੇ ਆ, ਯਾਨੀ ਮਾਰਕੀਟ ਚੌਂਕ ਜਾਏਗੀ ਤੇਰੀ। ਹਾਂ, ਦੇਖ ਨਾ ਲੇਡੀਜ਼ ਕੱਪੜਿਆਂ ਦਾ ਖੂਬਸੂਰਤ ਜੀ ਮਾਡਲ ਦੀ ਤਸਵੀਰ ਬਣੀ ਹੋਵੇ, ਸਾਈਡ ਤੇ ਲਿਖਿਆ ਲੇਡੀਜ਼ ਸੂਟੋਂ ਕੀ ਧੁਲਾਈ। ਓਹ, ਤੇ ਜ਼ਮੀਨ ਤੇ ਕਾਰਡ ਸਿੱਟ ਕੇ ਆ, ਇਧਰ ਘੰਟਾ ਘਰ ਵਾਲੀ ਸਾਈਡ ਤੇ ਸਿੱਟ ਕੇ ਆ, ਲਾਹੌਰ ਜਾ, ਲਕਸ਼ਮੀ ਸ਼ਾਲਮੀ ਯਾਦਗਾਰ। ਨਹੀਂ ਵਸੀਹ ਕਰ ਦੇਵਾਂ ਕਾਰੋਬਾਰ। ਹਾਂਜੀ, ਵੇਖ ਤੈਨੂੰ ਤੁਹਾਨੂੰ ਨਾ ਅਸਲ 'ਚ ਮਾਰਕੀਟਿੰਗ ਨਹੀਂ ਕਰਨੀ ਆਉਂਦੀ। ਓਏ ਸਹੀ ਕਹਿਣ ਡੇ, ਤੂੰ ਕਾਰਡ ਸੁੱਟਣ ਇੱਕ ਵਾਰੀ ਜਾਣਾ, ਮੁੜ ਕੇ ਸਾਰੇ ਆਪ ਆਉਣਗੇ, ਘਰ ਬਹਿ ਕੇ ਖਾਏਗਾ। ਹਾਂ ਜਾਨੀ ਸਾਹਿਬ, ਤੁਸੀਂ ਵਾਕਈ ਕੰਮ ਕਰਨਾ ਵਾ? ਹਾਂ, ਕੰਮ ਕਰਵਾ ਦਈਏ। ਕਰਾ, ਵੈਰੀ ਗੁੱਡ ਕੰਮ। ਹਾਂ,
ਲਓ ਜੀ ਤੁਸੀਂ ਮਿੱਠੇ ਪਾਣੀ ਦਾ ਸਵਿਮਿੰਗ ਪੂਲ ਪਾ ਲਓ ਇੱਥੇ। ਓਹੋ ਹਾਂ, ਉਹ ਨਹੀਂ ਮਿੱਠੇ ਇਦਾਂ ਦੇ ਉਹਦੇ ਚ ਜਿਹੜਾ ਨੂੰ ਸ਼ੂਗਰ ਹੋਈ ਹੋਣੀ ਉਹਨਾਂ ਨੇ ਆਉਣਾ ਹੀ ਨਹੀਂ ਨਾ। ਬਾਹਰ ਟੱਪ ਚ ਪਾਪਾ ਦੇਈ ਜਾਣ ਫਿੱਕਾ ਤੇ ਬੇਟਾ ਉਹਨਾਂ ਨੇ ਨਹੀਂ ਆਉਣਾ ਤੇ ਜਿਹਨਾਂ ਨੂੰ ਨਹੀਂ ਹੋਈ ਹੋਣੀ ਉਹਨਾਂ ਨੂੰ ਨਹਾ ਕੇ ਹੋ ਜਾਣੀ ਤੇ ਤੁਸੀਂ ਨਾਲ ਐਲਸੋਲੀਨ ਰੱਖੋ। ਐਲਸੋਲੀਨ ਆਓ ਜਿਹੜੇ ਨਾਲ ਫੋਰੀ ਇਨਸੋਲੀਨ ਓਹੀ। ਲਓ ਜੀ ਵੱਡਾ ਕੰਮ ਦੱਸਣ ਲੱਗਾ ਤੁਹਾਨੂੰ, ਇਹਤੋਂ ਅੱਗੇ ਐਂਡ ਵਾ ਅੱਗੇ ਦੀਵਾਰ ਆ ਜਨਾਬ, ਤੁਸੀਂ ਲੈਣੇ ਜਨਾਬ ਦੋ ਪੀਪੇ ਰੇਤ ਦੇ। ਦੋ ਪੀਪੇ ਰੇਤ ਦੇ? ਹਾਂਜੀ, ਇੱਕ ਪੀਪਾ ਤੁਸੀਂ ਲੈਣਾ ਵਾ ਬਜਰੀ ਦਾ, ਠੀਕ ਆ, ਨਾਲ ਨਿੱਕੇ ਨਿੱਕੇ ਏਡੇ ਏਡੇ ਬਾਂਸ ਰੱਖ ਲੈਣੇ ਤੁਸੀਂ ਇੱਥੇ। ਹਾਂਜੀ, ਬਿਲਡਿੰਗ ਮਟੀਰੀਅਲ ਦਾ ਕੰਮ ਸ਼ੁਰੂ ਕਰੋ। ਲਓ ਜੀ ਬਸ ਜੀ, ਜੇ ਕਿਸੇ ਨੇ ਪੱਖਾ ਚਲਾਤਾ ਤੁਹਾਡਾ ਬਿਲਡਿੰਗ ਮਟੀਰੀਅਲ ਸਾਰਾ ਉੱਡ ਜਾਣਾ। ਕਿਲੋ ਰੇਤ ਨਾ ਮੈਂ ਕਿਹੜਾ ਬਿਲਡਿੰਗ ਮਟੀਰੀਅਲ ਕੰਮ ਕਰਨਾ, ਇੱਕ ਕਿਲੋ ਰੇਤ ਤੇ ਤੇਰੀ ਮਈਅਤ ਤੇ ਨੀ ਪੂਰੀ ਆਉਣੀ। ਤੁਸੀਂ ਹਲਕੀ ਨੇਰੀ ਚਲੀ, ਤੁਸੀਂ ਚੌਕ ਚ ਆਪਣਾ ਕਾਰੋਬਾਰ ਫੜ ਕੇ ਲਿਆਉਣਾ, ਆਪਣਾ ਕਾਰੋਬਾਰ ਇਕੱਠਾ ਕਰ ਲੈ। ਨਹੀਂ ਰੇਤ ਕਿੱਥੇ ਇਕੱਠੀ ਦੀ, ਮੈਂ ਕਫਨ ਦਫਨ ਦਾ ਨਾ ਕੰਮ ਕਰ ਲਵਾਂ। ਬਸ ਜੀ, ਕਬਰ ਦੀਆਂ ਸਲੇਟਾਂ ਨੀ ਹੁੰਦੀਆਂ ਅੱਲਾ ਮਾਫੀ ਦੇ ਉੜੀਆਂ ਇੰਜ ਉੱਤੇ ਪਾਈ ਦੀਆਂ, ਉਹ ਰੱਖ ਲੈਣਾ ਇੱਥੇ, ਚਿੱਟਾ ਕੱਪੜੇ ਦੇ ਥਾਨ ਰੱਖ ਲੈਣਾ, ਇੱਥੇ ਰੂਹ ਰੱਖ ਲੈਣਾ, ਰੱਖਣਾ ਪੰਜ ਕੀ ਮੁਸ਼ਕਫੂਰ ਰੱਖ ਲੈਣਾ, ਪੰਜ ਕੀ ਰੱਖਣਾ ਫਿਰ, ਪੰਜ ਕੀ ਹੈ, ਪੰਜ ਕੀ ਰੱਖਣਾ, ਸ਼ੁਗਲ ਕਰਨ ਡੇ ਤੁਹਾਨੂੰ ਦੱਸਾਂਗਾ ਲੇਟੈਸਟ ਕਾਰੋਬਾਰ, ਕਿਸੇ ਨੇ ਕੀਤਾ ਹੋਣਾ ਸਿਰਫ ਤੁਸੀਂ ਇਕੱਲੇ ਕਰੋਗੇ। ਆਹ ਜਨਾਜੇ ਵਾਲੇ ਮੰਜੇ ਨੀ ਹੁੰਦੇ? ਆਹੋ, ਉਹ ਦਿਓ ਕਿਰਾਏ ਤੇ। ਹਾਂ, ਮੈਂ ਚਾਹ ਰਿਹਾ ਉਸਤਾਦ ਜੀ ਡਿਫਰੈਂਟ ਡਿਫਰੈਂਟ। ਹਾਂ ਹੁਣ ਦੇਖੋ, ਆਪਾਂ ਪਿੱਛੇ ਜੇ ਗਏ ਤਾਂ ਹਾਂਜੀ ਕਮਾਂਡ ਨਾ ਕਰਾਨ ਹੈ, ਆਹੋ ਪਿੱਛੇ ਜੇ ਨਹੀਂ ਆ ਹੁਣ ਜੇ ਗਏ ਗਏ ਆ। ਹਾਂਜੀ ਨਰਾਜ਼, ਉੱਥੇ ਆਪਾਂ ਜਿਸ ਹੋਟਲ 'ਚ ਰਹੇ ਸਾਂ ਉੱਥੇ ਮੰਜੇ ਸੀ ਇੱਕ ਦੋ ਤਿੰਨ ਇੱਕੋ ਤਰ੍ਹਾਂ ਦੇ। ਹਾਂਜੀ, ਉਹ ਡਿਜ਼ਾਈਨ ਵੀ ਉਹਨਾਂ ਦਾ ਬਿਲਕੁਲ ਉਹ ਕਬਰ ਦੇ ਮੰਜਿਆਂ ਵਾਲਾ ਸੀ, ਉਹੀ ਉਹ ਸੀ ਤਿੰਨ, ਉਹ ਡਬਲ ਮਈਅਤ ਵਾਲੇ ਮੰਜੇ ਬਣਾਉਂਦੇ। ਉਸਤਾਦ ਜੀ ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਟੈਕਨੀਕਲ ਗੱਲ ਦੱਸਣ ਲੱਗਾ। ਖੁਦਾ ਨਾ ਖਾਸਤਾ ਇੱਕ ਘਰ ਦੇ ਦੋ ਜੀ ਫੌਤ ਹੋ ਜਾਂਦੇ, ਲਹਿਦਾ ਲਹਿਦਾ ਜਾਂਦੇ, ਦੋ ਮੰਜੇ ਹੇਠ ਉੱਪਰ ਇੱਕ ਥੱਲੇ ਇੱਕ ਉੱਤੇ, ਚਾਰੇ ਪਾਵੇ ਫੜੋ ਲੈ ਜਾਓ, ਫਿਰ ਇੱਕ ਫੇਰਾ ਵੀ ਬਚੇਗਾ। ਭਾਜੀ ਇਹਦਾ ਹੁੰਦਾ ਜਨਾ ਗਰੁੱਪ ਨਾਲ ਜਨਾਜ਼ੇ ਜਾਂਦੇ ਆ, ਹੈਂ ਗਰੁੱਪ ਦੀ ਸ਼ਕਲ ਜਨਾਜ਼ੇ ਜਾਣਗੇ। ਓਏ ਉਹ ਮਰੀ ਜਾਂਦੇ ਟੂਰ ਕਿਤੇ ਨਾਨਕ ਖਾਨ ਜਾਂਦੇ, ਗਰੁੱਪ ਨਾਲ ਕਿਹੜੇ ਜਨਾਜ਼ੇ ਜਾਂਦੇ, ਚਾਰ ਪੰਜ ਇਕੱਠੇ ਜਨਾਜ਼ੇ ਚੁੱਕੋ ਉਹਨੂੰ ਗਰੁੱਪ ਕਹਿੰਦੇ ਆ। ਉਹ ਥੱਲੋਂ ਕਿੰਨੇ ਤਿੰਨ ਬੰਦੇ ਚੱਕਣੇ, ਥੱਲੋਂ ਕਿੰਨੇ ਤਿੰਨ ਚੱਕਣੇ ਯਾਰ, ਬੰਦੇ ਤਾਂ ਯਾਰ ਥੱਲੇ ਥੱਲੇ ਕਿਹੜਾ, ਦੋ ਬੰਦੇ ਥੱਲੇ ਪੰਜੀ ਬੰਦੇ ਹੁੰਦੇ ਆ ਮੋਢਾ ਦੇਣ ਵਾਲੇ। ਉਹ ਡਬਲ ਸਟੋਰੀ ਹੋਏਗਾ, ਨਾਲੇ ਜ਼ਰੂਰੀ ਆ ਮੋਢਾ ਦੇਣਾ, ਉਹ ਥੱਲੇ ਪੌੜੀਆਂ ਤੁਸੀਂ ਸਕਿਊਰਿਟੀ ਲਾ ਦਿਓ। ਭਾਈ ਜਾਨ ਤੁਸੀਂ ਮੰਜਾ ਖਰ ਲਓ, ਜਿੱਦਾਂ ਨਹੀਂ ਹੁੰਦਾ ਬੱਸਾਂ ਲੈਣੀ ਵੀ ਖਲੋਤੇ ਹੁੰਦੇ। ਹਾਂਜੀ, ਇੱਕ ਬੱਸ ਹੁੰਦੀ ਆ ਸਾਲਮ, ਇੱਕ ਬੱਸ ਹੁੰਦੀ ਆ ਕਿ ਭਾਜੀ ਬੱਸ ਬਹਿ ਜਾਓ, ਸਵਾਰੀਆਂ ਪੂਰੀਆਂ ਆਉਣ ਵਾਲੀਆਂ ਚੱਲਦੇ ਆ ਭਾਜੀ, ਆ ਚਾਰ ਰੈਗਿੰਗ ਚੱਲਦੇ ਆ। ਇੰਝ ਕੋਈ ਦੁਕਾਨ ਬਣਾਉਂਦੇ ਆ ਕਿ ਭਾਈ ਅੱਲਾ ਮਾਫੀ ਦੇਵੇ ਅਗਰ ਕਿਸੇ ਦੇ ਫੌਤਗੀ ਹੋ ਗਈ ਆ, ਉਹ ਸਾਡੇ ਕੋਲ ਸਾਰਾ ਇੰਤਜ਼ਾਮ ਕਰਾ ਲਵੇ। ਇੱਕ ਜਨਾ ਦਾ ਆ ਗਿਆ ਸਾਡੇ ਕੋਲ, ਹੋਏਗਾ ਦੋ ਵਾਲਾ, ਉਹਨੂੰ ਕਹਾਂਗੇ ਭਾਜੀ ਇਹ ਖਲੋ ਜਾਓ, ਇੱਕ ਹੋਰ ਆਉਣ ਵਾਲੇ ਨੂੰ ਫਿਰ ਤੋਰਦੇ ਆ। ਚੱਲ ਤੋਰ ਯਾਰ, ਰਸਤੇ ਚੋਂ ਫੜ ਲਈ ਕੁਝ ਜਨਾ, ਰਸਤੇ ਚੋਂ ਲੱਭ ਜੂਗਾ ਕੋਈ। ਇਹ ਫਿਰ ਇਹਦੇ ਉੱਤੇ ਪਾਣੀ ਲਾ, ਨਾ ਟਿਕੜਾ ਵੀ ਚੜੂਗਾ? ਨਹੀਂ, ਇਹਦੇ ਤਾਂ ਮਜ਼ਾਕ ਨੀ ਕਰਨਾ। ਅੱਛਾ ਜੀ, ਇਹ ਦਿਲ ਕਰੇ ਇੱਕ ਦੌਰ ਆ ਜਾਵੇ ਭਾਜੀ, ਸਹੀ ਗੱਲ ਜੋ ਹਾਲਾਤ ਹੋਏ ਪਏ ਨਾ, ਜਿੱਦਾਂ ਆਵਾਮ ਤੋਂ ਖੁਦਕੁਸ਼ੀਆਂ ਕਰਨ ਨੂੰ ਆਵਾਮ ਨੂੰ ਸਹੂਲਤਾਂ ਦਿਓ, ਹੋ ਸਕਦਾ ਉਹਦਾ ਸਹੂਲਤਾਂ ਵੇਖ ਕੇ ਜ਼ੇਨ ਬਣ ਜਾਏ ਕਿ ਨਿਕਲੀਏ। ਨਹੀਂ ਤੇ ਫਿਰ ਮੰਜੇ ਤੇ ਇਹ ਵੀ ਤੁਹਾਨੂੰ ਲਿਖਣਾ ਪੈਣਾ ਵਾ, ਸਟੂਡੈਂਟ ਜਨਾਦੋ ਕੇ ਲਈ ਕੋਈ ਰਿਆਇਤ ਨਹੀਂ।
ਯਾਰ ਜਿਹੜਾ ਮਰ ਗਿਆ ਉਹਦਾ ਰਿਜ਼ਕ ਪਾਣੀ ਚੁੱਕਿਆ ਗਿਆ ਉਹਦਾ ਕੀ ਅਸੀਂ ਕਰ ਲੈਣਾ। ਹਾਂਜੀ ਸਹੀ, ਆ ਦੇਖ ਨਾ ਆ ਮੇਰਾ ਗਾਹਕ ਤਿਆਰ ਵੀ ਹੋ ਗਿਆ। ਅਸੀਂ ਕੀ ਹੋਇਆ ਪਿਆ ਤੇ ਠੰਡ ਕਰਕੇ ਆਪਣਾ ਕੰਨ ਢਕੇ ਆ। ਐਂਜੀ ਆ, ਮੈਂ ਵੀ ਐਂਜੀ ਬਿਲਕੁਲ ਢਕਣਾ ਵਾ। ਹਾਂਜੀ ਸਿਰਫ ਹੁਣ ਰੂ ਰਹਿ ਗਿਆ, ਯਕੀਨ ਕਰ ਤੂੰ ਤੁਰਦਾ ਫਿਰਦਾ ਗਾਹਕ ਆ ਮੇਰਾ। ਰੂ ਰਹਿ ਗਈ ਆ ਤੂੰ ਰਹਿ ਤੇ ਕਿੱਦਾਂ ਮੂੰਹ ਬੰਦ ਲਿਆ ਤੂੰ ਤਾਂ ਲਕਵੇ ਦਾ ਇਲਾਜ ਕਰਨ ਡਿਆ ਬਿਲਕੁਲ। ਅੱਛਾ ਹੁਣ ਇਸ ਚੱਕਰ ਚ ਮਤਲਬ ਸਭ ਤੋਂ ਪਹਿਲਾਂ ਬੋਣੀ ਮੈਂ ਕਰਾਉਂਗਾ। ਯਾਰ ਕੋਈ ਹੋਰ ਕੰਮ ਦੱਸੋ ਭਾਜੀ, ਮੈਨੂੰ ਤੁਹਾਡੀ ਗੱਲ ਚੋਂ ਯਾਦ ਆਇਆ,